ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਬੜੀ ਵੱਡੀ ਤਰਾਸਦੀ ਆ ਕਿ ਸਿੱਖ ਕੌਮ ਦੀ ਜਿਹੜੀ ਸਰਪ੍ਰਸਤੀ ਇਹ ਹਮੇਸ਼ਾ ਮਨੁੱਖਤਾ ਵਾਸਤੇ ਰਹੀ ਆ, ਪਰ ਹੁਣ ਅਫਗਾਨਿਸਤਾਨ ਦੇ ਵਿੱਚ ਕਿਉਂਕਿ ਰਾਜ ਸੱਤਾ ਬਦਲ ਗਈ ਆ, ਪਰ ਸਿੱਖਾਂ ਨੇ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ ਕੀਤੀ ਆ। ਉਹ ਜਿਹੜਾ 250-250 ਪਰਿਵਾਰ ਉੱਥੇ ਬੈਠਾ, ਪਹਿਲਾਂ ਤਾਂ ਅਸੀਂ ਉਹਨਾਂ ਲਈ ਸੁਰੱਖਿਆ ਦੇ ਅਰਦਾਸ ਕਰਦੇ ਹਾਂ, ਦੂਜੀ ਅਫਗਾਨਿਸਤਾਨ ਅਤੇ ਕਾਬਜ਼ ਧਿਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਿੱਖ ਭਾਈਚਾਰਾ ਹਮੇਸ਼ਾ ਹੀ ਸਰਬੱਤ ਦੇ ਭਲੇ ਦੇ ਕੰਸੈਪਟ ਦੇ ਉੱਤੇ ਹਮੇਸ਼ਾ ਹੀ ਕਾਮਨਾ ਕਰਦਾ, ਅਤੇ ਜਿਹੜੇ ਪਰਿਵਾਰ ਇੱਥੇ ਬੈਠੇ ਉਹਨਾਂ ਦੀ ਸੁਰੱਖਿਆ ਪਹਿਲਾਂ ਤਾਂ ਯਕੀਨੀ ਬਣਾਈ ਜਾਵੇ। ਦੂਜੀ ਭਾਰਤ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਕਿਉਂਕਿ ਡਿਪਲੋਮੈਟਿਕ ਇੰਟਰਨੈਸ਼ਨਲ ਪੱਧਰ 'ਤੇ ਇਹ ਸਿਸਟਮ ਹੁੰਦਾ, ਜੇ ਸਾਡਾ ਬਾਅਦ ਚੱਲਦਾ ਹੋਵੇ ਤਾਂ ਅਸੀਂ ਰਾਤੋਂ ਰਾਤ ਇੱਥੋਂ ਜਹਾਜ਼ ਭੇਜ ਕੇ ਉਹਨਾਂ ਨੂੰ ਲੈ ਆਈਏ ਉੱਥੇ। ਭਾਰਤ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਕਿਉਂਕਿ ਮਨਿਓਰਟੀ ਦੇ ਵਿੱਚ ਉੱਥੇ ਸਿੱਖ ਹੋਰ ਹੈਗਾ ਆ, ਕਿ ਉਹਨਾਂ ਨੂੰ ਤੁਰੰਤ ਗੁਰਦੁਆਰੇ ਦੇ ਵਿੱਚੋਂ ਚਾਹੇ ਜਹਾਜ਼ਾਂ ਰਾਹੀਂ ਜਾਂ ਜਿਹੜਾ ਹੋਰ ਵੀ ਕੋਈ ਸਾਧਨ ਵਰਤ ਸਕਦੇ ਉਹਦੇ ਤਹਿਤ ਇੱਥੇ ਉਹਨਾਂ ਨੂੰ ਲਿਆ ਕੇ ਸੁਰੱਖਿਅਤ ਮੁਹੱਈਆ ਕੀਤਾ ਜਾਵੇ। ਅਤੇ ਮੈਂ ਇਹ ਵੀ ਕਹਿ ਸਕਦਾ ਜੇ ਇੱਥੇ ਉਹ ਸਾਰੇ ਆਉਂਦੇ ਆ, ਪਹਿਲਾਂ ਵੀ ਅਸੀਂ ਦਰਵਾਜ਼ੇ ਉਹਨਾਂ ਲਈ ਖੁੱਲ੍ਹੇ ਸੀ, ਅਤੇ ਹੁਣ ਵੀ ਪੰਜਾਬ ਦੇ ਲੋਕ ਉਹਨਾਂ ਨੂੰ ਸਿਰ ਮੱਥੇ ਸ਼੍ਰੋਮਣੀ ਕਮੇਟੀ ਉਚੇਚੇ ਤੌਰ 'ਤੇ ਉਹਨਾਂ ਨੂੰ ਆਪਣੇ ਗਲ ਲਾਊਗੀ, ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਉਦਾਸਤਾ ਦਾ ਜਿਹੜਾ ਆ ਉਹ ਸਾਹਮਣਾ ਨਾ ਕਰਨਾ ਪਵੇ। ਤਾਲਿਬਾਨ ਜਿਹੜੇ ਹੈਗੇ ਨੇ ਉਹਨਾਂ ਨੇ ਮਾਈਨੋਰਿਟੀਜ਼ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੀ ਸੁਰੱਖਿਆ ਜਿਹੜੀ ਹੈਗੀ ਆ ਉਹ ਸਾਡੇ ਕੋਲ ਆ, ਅਸੀਂ ਹਰ ਪ੍ਰਕਾਰ ਨਾਲ ਸਹਿਯੋਗ ਕਰਾਂਗੇ। ਪਰ ਦੇਖੋ ਗੱਲ ਬੜੀ ਵੱਡੀ ਹੁੰਦੀ ਆ, ਕਹਿਣਾ ਬਹੁਤ ਸੁਖਾਲਾ ਆ। ਜਿਸ ਵੇਲੇ ਬੰਦਾ ਮਾਈਨੋਰਿਟੀ 'ਚ ਖਾਸ ਕਰਕੇ 250-250 ਬੰਦਾ ਪਰਿਵਾਰ ਰਹਿ ਜਾਏ, ਅਤੇ ਫਿਰ ਇਹ ਗੱਲ ਜਿਹੜੀ ਮੇਰਾ ਖਿਆਲ ਆ ਆਪਾਂ ਭਲੀ ਭਾਂਤ ਜਾਣਦੇ ਹਾਂ, ਫਿਰ ਉਹ ਬੰਦਾ ਜਿਹੜਾ ਅੰਦਰੋਂ ਜੇ ਸੇਫ ਹੀ ਨਹੀਂ ਮਹਿਸੂਸ ਕਰਦਾ, ਡਰ ਕੇ ਜਿਉਣਾ ਜਿਹੜਾ, ਉਹ ਫਿਰ ਮੈਂ ਸਮਝਦਾ ਉਹਲੇ ਮਨੁੱਖ ਲਈ ਔਖਾ ਹੋ ਜਾਂਦਾ। ਅਤੇ ਅੱਜ ਉਹਨਾਂ ਦੀ ਵੀ ਤਰਾਸਦੀ ਇਹੋ ਬਣੀ ਬੈਠੀ ਆ ਕਿ ਉਹ ਡਰ ਦੀ ਭਾਵਨਾ ਦੇ ਵਿੱਚ ਬੈਠੇ ਆ, ਕਿਉਂਕਿ ਪਿੱਛੇ ਵੀਡੀਓ ਵਾਇਰਲ ਹੋਈਆਂ, ਉਹਨਾਂ ਵੀਡੀਓ ਦੇ ਵਿੱਚ ਫਿਰ ਛੋਟੇ ਛੋਟੇ ਬੱਚਿਆਂ ਦੇ ਨਾਲ ਮਜ਼ਾਕ ਕਰਨਾ, ਅਤੇ ਕਿ ਕੋਈ ਸਾਡੇ ਸਰਦਾਰਨੀ ਬਾਜ਼ਾਰ ਨੂੰ ਜਾਂਦੀ ਆ ਉਹਨੂੰ ਮਖੌਲ ਕਰਨਾ, ਉਹ ਫਿਰ ਸਮਝਦਾ ਜਿਉਣਾ ਕੋਈ ਜਿਉਣਾ ਨਹੀਂ ਰਹਿ ਜਾਂਦਾ। ਸੋ ਇਸ ਕਰਕੇ ਉਹਨਾਂ ਨੂੰ ਇੱਥੇ ਆਪਣਾ ਮੁਲਕ ਹੈ, ਇੱਥੇ ਜਿਹੜਾ ਆ ਉਹ ਆ ਕੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ। ਇੱਕ ਸ਼ਾਹੀ ਕਿਲ੍ਹਾ ਲਾਹੌਰ ਵਿੱਚ, ਕਿਉਂਕਿ ਅਸੀਂ ਪਹਿਲਾਂ ਇੱਕ ਡੇਟ ਰੱਖੀ ਸੀ ਡੈਡਲਾਈਨ, ਪਰ ਪਾਸਪੋਰਟ ਥੋੜ੍ਹੇ ਆਏ, ਅਸੀਂ ਹੁਣ ਉਹਨੂੰ 25 ਤਰੀਕ ਤੱਕ ਐਕਸਟੈਂਡ ਕਰ ਦਿੱਤਾ, ਤਾਂ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਵਿੱਤਰ ਪ੍ਰਕਾਸ਼ ਦਿਹਾੜੇ ਦੇ ਉੱਤੇ ਵੱਡਾ ਜਥਾ ਜਿਹੜਾ ਆ ਉੱਥੇ ਜਾ ਕੇ ਗੁਰੂ ਸਾਹਿਬ ਦੇ ਵੀ ਅਤੇ ਹੋਰ ਜਿਹੜੇ ਗੁਰਧਾਮ ਆ ਉਹਨਾਂ ਦੇ ਜਿਹੜੇ ਆ ਉਹ ਦਰਸ਼ਨ ਦਾਦਾਰੇ ਕਰ ਸਕੇ। ਬੜੇ ਲੰਬੇ ਸਮੇਂ ਬਾਅਦ ਜਿਹੜਾ ਹੈਗਾ ਉਹ ਫੈਸਲਾ ਆਇਆ, ਅੱਜ ਅਖਬਾਰ 'ਚ ਵੀ ਆਇਆ ਕਿ ਜਿਹੜਾ ਉਹ G80 ਵਾਲਾ ਜਿਹੜਾ ਸੀਗਾ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰੱਖਿਆ, ਉਹਦੇ ਬਾਰੇ ਕੀ? ਦੇਖੋ 1984 ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਭੈੜੀ ਨਿਗਾਹ ਨਾਲ ਇਸੇ ਹਿੰਦੁਸਤਾਨ ਦੀ ਧਰਤੀ 'ਤੇ ਦੇਖਿਆ ਗਿਆ, ਅਤੇ ਉਹਨਾਂ ਦੇ ਤਹਿਤ ਸਾਡੇ ਕੋਲ ਜਿਹੜੀਆਂ ਕੁਛ ਐਗਜ਼ੰਪਸ਼ਨ ਵੀ ਸੀ ਇਨਕਮ ਟੈਕਸ ਤੋਂ ਜਾਂ ਹੋਰ ਛੋਟਾਂ ਰਵਾਇਤਾਂ ਸੀ ਉਹ ਸਾਰੀਆਂ ਨਹੀਂ ਬੰਦ ਕਰ ਦਿੱਤੀਆਂ ਸੀ। ਮੈਂ ਵਧਾਈ ਦਿੰਦਾ ਆਪਣੀ ਵਕੀਲਾਂ ਦੀ ਟੀਮ ਨੂੰ ਜਿਨ੍ਹਾਂ ਨੇ 2009 ਤੋਂ ਇਹ ਲੜਾਈ ਬਤੌਰ ਐਪਲੈਂਟ ਕੋਰਟ ਜਿਹੜੀ ਕੱਲ੍ਹ ਫੈਸਲਾ ਹੋਇਆ 16 ਤਰੀਕ ਨੂੰ, ਉਹਨੇ ATG ਥੱਲੇ ਜਿਹੜੀ ਆ ਸਾਨੂੰ ਉਹ ਰਜਿਸਟਰੇਸ਼ਨ ਦੇ ਕੇ ਐਗਜ਼ੰਪਸ਼ਨ ਕੀਤੀ ਆ ATG 5-3। ਸੋ ਇਹਦੇ ਵਿੱਚ ਮੈਂ ਉਚੇਚੇ ਤੌਰ 'ਤੇ ਲਲਿਤ ਕੁਮਾਰ ਜੀ ਜਿਹੜੇ ਜੁਡੀਸ਼ਲ ਮੈਂਬਰ ਸੀ ਉਹਨਾਂ ਦੇ ਨਾਲ ਡਾਕਟਰ ਮਿੱਠਾ ਲਾਲ ਜੀ ਮੀਨਾ ਅਕਾਊਂਟੈਂਟ ਮੈਂਬਰ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਤਕਰੀਬਨ 35 ਪੇਜ ਦੀ ਇਹ ਜਿਹੜੀ ਜੱਜਮੈਂਟ ਦਿੱਤੀ ਆ, ਜਿਹਦੇ ਵਿੱਚ ਸਾਡੇ ਵਕੀਲ ਜਿਹੜੇ ਜਿਨ੍ਹਾਂ ਨੇ ਬਹੁਤ ਵਧੀਆ ਰੋਲ ਨਿਭਾਇਆ, ਉਹਨਾਂ ਵਿੱਚ ਸਾਡੇ ਸਵਰਗਵਾਸੀ ਸਰਦਾਰ ਪ੍ਰੇਮ ਸਿੰਘ ਜੀ, ਉਹਨਾਂ ਦੇ ਸਪੁੱਤਰ ਸ਼੍ਰੀ GS ਸਿਆਲ ਜੀ CA ਆ ਜਿਹੜੇ ਜਲੰਧਰ ਤੋਂ, TS ਅਰੋੜਾ ਐਡਵੋਕੇਟ, ਅਤੇ ਗੁਣਜੀਤ ਸਿੰਘ ਸਿਆਲ ਐਡਵੋਕੇਟ, ਇਹਨਾਂ ਨੇ ਵੀ ਇਹਦੇ ਵਿੱਚ ਆਪਣਾ ਚੋਖਾ ਯੋਗਦਾਨ ਪਾਇਆ। ਅਤੇ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ AT5G ਦੀ ਜਿਹੜੀ ਸਾਡੇ ਕੋਲ ਐਗਜ਼ੰਪਸ਼ਨ ਇਹ ਬੜੇ ਲੰਬੇ ਅਰਸੇ ਤੋਂ ਬਾਅਦ ਲੜਾਈ ਲੜਨ ਤੋਂ ਬਾਅਦ ਹੋਈ ਆ, ਸੋ ਮੈਂ ਇਸ ਫੈਸਲੇ ਦਾ ਬਹੁਤ ਸਵਾਗਤ ਕਰਦਾ ਔਰ ਉਹਨਾਂ ਵਕੀਲਾਂ ਦਾ ਵੀ ਧੰਨਵਾਦ ਕਰਨਾ ਜਿਨ੍ਹਾਂ ਨੇ ਲੰਬੀ ਲੜਾਈ ਲੜ ਕੇ ਇਹ ਜਿਹੜਾ ਇਨਸਾਫ ਸੀ। ਇਹਨਾਂ ਵਕੀਲਾਂ ਨੂੰ ਸਨਮਾਨਿਤ ਵੀ ਕੀਤਾ ਜਾਊਗਾ ਜੀ? ਬਿਲਕੁਲ ਕਰਾਂਗੇ ਜੀ, ਕਿਉਂਕਿ ਦੇਖੋ ਇਹਨਾਂ ਦੇ 2 ਸਨਮਾਨ ਦਾ, ਇੱਕ ਤਾਂ ਇਹ ਵੱਡਾ ATG ਦਾ, ਪਲੱਸ ਇਹਨਾਂ ਨੇ ਇਹ ਫਰੀ ਆਫ ਕੋਸਟ ਕੀਤਾ, ਸਾਡੇ ਕੋਲ ਫੀਸ ਨਹੀਂ ਕੋਈ ਵੀ ਲਈ, ਸੋ ਇਸ ਕਰਕੇ ਇਹਨਾਂ ਦਾ ਸਨਮਾਨ ਬਣਦਾ ਹੀ ਹੈ, ਬਹੁਤ ਵੱਡਾ ਸਨਮਾਨ ਬਣਦਾ, ਕਰਾਂਗੇ।